बहुत स्वागत है जी सारे का। मैं हाँ सुरेंद्र डल्ला, बहुत ही खास शो करांगे। ब्रॉडवे इमीग्रेशन के चीफ अमरजीत सिंह कंवर साहब साढ़े नाल मौजूद ने, पर खास गल यह है कि 550 साल प्रकाश पुरब से अज पंजाब की मन्नी प्रमन्नी इमीग्रेशन कंपनी ब्रॉडवे इमीग्रेशन वालों एक खास स्कीम लॉन्च की गई है, जिदा मैनू लगता कि पंजाब के और भारत के विद्यार्थियों को बहुत वड्डा फायदा होगा। आम तौर पर स्कॉलरशिप जिहड़ी है वो बहुत औखी मिलती है सरकारी अदारियां या वड्डियां वड्डियां यूनिवर्सिटीज़ दे विच, भावें कनेडा US आस्ट्रेलिया दे विच सिलेक्टेड इंटेलीजेंट स्टूडेंट्स नूं स्कॉलरशिप्स दित्ते जांदे ने, पर ब्रॉडवे वल्लों एक खास तरह की स्कॉलरशिप प्रोग्राम लॉन्च किया गया है जिदे तहत विद्यार्थी मुफ्त आर्ट्स पढ़ सकणगे। सो श्री गुरु नानक देव जी के 550वें प्रकाश पुरब के मौके पर 2020 जनवरी तो शुरू होकर 550 विद्यार्थियों मुफ्त आयल्स की सिक्ख्या जिहड़ी है वो दिती जानी है। सानू सारे नूं पता है आयल्स की फीस काफ़ी ज़्यादा होंदी है, काफ़ी खर्चीला कोर्स है, और ये हुण 550 विद्यार्थी पंजाब दे भारत दे मुफ्त पढ़ सकणगे ब्रॉडवे के वक् वक् सेंटर से, और इन्हां विषयां ते गल करांगे। कंवर साहब बहुत बहुत स्वागत है जी। थैंक यू जी, प्रोग्राम देख रहे सारे दोस्तों का। कंवर साहब तुसीं तो बहुत चलदी कंपनी हो, बहुत सारियां कंपनियां होंदियां जिन्हां दा बिजनेस वॉल्यूम घट हुंदा, तुहाडी एस्टैबलिश्ड कंपनी है, तो यह भावना कित्थों आई फिर? 550 विद्यार्थी बहुत ज़्यादा होंदे ने। बहुत ज़्यादा होंदे आ, आई एग्री जी, बट क्योंकि परमात्मा की कृपा ना अगर वड्डे आ तो असीं अफोर्ड कर सकते हैं, यह भी उहदी एक कह लईए एक उहदी ही पावर है जिहड़ी सानूं दित्ती हुई है। सो मैं कितें बैठा सी किसे इदां दे ही वधिया बंदिआं नाल, मतलब सिक्खी विचारां नाल, सो उत्थे साढ़े 500 साला दा कुछ डिस्कशन चल रहा सीगा, तां उत्थे बैठे बैठे ही एक आया कि हर मतलब जिहड़ा अदारा है उहनूं कोई ना कोई पार्टीसिपेशन, इदां कुछ डिस्कशन चल रहा सी, तां उत्थे बैठे बैठे मेरे माइंड 'च आया कि यार लाइक ब्रॉडवे इमीग्रेशन 5 अकैडमीज रन करदी है, साढ़े को 5 सेंटर ने पूरे पंजाब 'च, पूरे पंजाब 'च, एक राजस्थान 'च, जलंधर, लुधियाना, अमृतसर, मोगा एंड श्री गंगानगर। सो मैं सोचा इन्ने बच्चे उत्थे पढ़ते हैं, जे आपां उन्हां दे विच्चों किसी नूं बेनीफिट दे सकी, अपने काम दे विच्चों एक दसवंध कढ़न दा तरीका है। सो कुछ भी इहदे 'च हिडन नहीं, कोई बहुत कोई मास्टर बिजनेस पॉलिसी नहीं इहदे पिछे इदां दी, इट्स सिंपल वे जिन्ना असी अफोर्ड कर सकते हैं उस हिसाब नाल। सो तकरीबन असी जो सोचा कि 10 लायक बच्चे जिहड़े आयल्स करना चाहते हैं या मल्टीपल अटैम्प्ट कर चुके ने, वो सक्सैसफुल नहीं आ रहे, या जिहड़े फ्रैश करना चाहते हैं बट वो बहुत ज़्यादा पैसा उहदे च इनवैसट नहीं करना चाहते, क्योंकि सानू बहुत सारे परिवार मिलते हैं जिहड़े फाइनैंशली बहुत लिमिटेड होंगे ने। मैनू या पता है जे भी मेरे को एक केस चल रहा, परमात्मा करे वो बच्ची का वीज़ा आवे, बहुत लायक है, उहदा फादर इज़ लाइक ऑटो ड्राइवर, ठीक है जी। सो कोशिश है कितने कितने वो जी सोसाइटी है साढ़े जस्ट नीचे है ना, एक रिच क्लास है, एक जस्ट उत्तो थले वाली क्लास है जी आ सकती है इधर, जस्ट उन्होंने कोई बांह फड़न वाला चाहिए। सो वो एक बांह फड़न की कोशिश है, क्योंकि असी उन्ना कर सकते हैं जिन्ना कर सकते उन्नी कोशिश करांगे, बट इदा भी नहीं गा कि यदा मिसयूज होण दईए। सो तां करके थोड़ा जिहा एक सिस्टम इन प्लेस है ऑर्गनाइजेशन दे विच। सो बेसिकली 550 बच्चों का असी टारगेट बनाया 2020 ਦੇ ਵਿੱਚ, ਜਿਨ੍ਹਾਂ ਨੂੰ ਅਸੀਂ ਫ੍ਰੀ ਆਇਲਸ ਕੋਚਿੰਗ ਪ੍ਰੋਵਾਈਡ ਕਰਾਂਗੇ। ਇਹ ਜਿਹੜੀ ਫ੍ਰੀ ਆਇਲਸ ਕੋਚਿੰਗ ਹੈ, ਬੇਸਿਕਲੀ ਸਾਡੇ 5 ਸੈਂਟਰਾਂ ਦੇ ਵਿੱਚ ਅਸੀਂ ਇਹਨੂੰ ਡਿਵਾਈਡ ਕਰਤਾ, ਹਰ ਮਹੀਨੇ ਫਰੈਸ਼ 10 ਬੱਚੇ ਲਵਾਂਗੇ ਜਿਨ੍ਹਾਂ ਨੂੰ ਅਸੀਂ ਫ੍ਰੀ ਆਇਲਸ ਕੋਚਿੰਗ ਕਰਾਵਾਂਗੇ 1 ਮੰਥ, ਫਿਰ 1 ਮੰਥ ਤੋਂ ਬਾਅਦ ਉਹ ਜਿਹੜੀ ਸਕੋਲਰਸ਼ਿਪ ਆ ਰਿਨਿਊ ਹੋਊਗੀ, ਪਰ ਉਹ ਬੱਚੇ ਦੀ ਪਰਫੋਰਮੈਂਸ ਦੇ ਉੱਤੇ, ਕਿਉਂਕਿ ਅਗਰ ਉਹ ਮਤਲਬ ਟਾਈਮ ਵੇਸਟ ਕਰ ਰਿਹਾ ਵੀ ਫ੍ਰੀ 'ਚ ਮਿਲ ਗਈ ਹੈ ਤਾਂ ਪੜ੍ਹਨ ਦੀ ਲੋੜ ਨਹੀਂ ਹੈ, ਤਾਂ ਉਹ ਫਿਰ ਉਹ 2 ਮਹੀਨੇ ਲਾਵੇ, 3 ਮਹੀਨੇ, ਇੱਦਾਂ ਨਹੀਂ ਲਾਣ ਦੇਵਾਂਗੇ ਉਹਨੂੰ। ਇੱਕ ਜਿਹੜੀ ਕੰਸਿਸਟੈਂਟ ਪਰਫੋਰਮੈਂਸ ਹੈ ਉਹਨੂੰ ਨਾਲ ਕੱਢਣੀ ਪਏਗੀ, ਮਤਲਬ ਉਹ ਵੀ ਆਪਣੀ ਲਾਈਫ 'ਤੇ ਮਿਹਨਤ ਕਰਨ ਵਾਲਾ ਬੱਚਾ ਹੋਣਾ ਚਾਹੀਦਾ। ਸੋ ਸਹੀ ਜਗ੍ਹਾ 'ਤੇ ਵੀ ਜਾਣੀ ਜ਼ਰੂਰੀ ਹੈ ਜੀ ਸਕੋਲਰਸ਼ਿਪ। ਸੋ ਇਹ 10 ਬੱਚੇ ਅਸੀਂ ਮਤਲਬ ਬੇਸਿਕਲੀ ਇਹਦਾ ਹੁਣ ਆਪਣੇ ਦਸੰਬਰ ਦੇ ਵਿੱਚ ਵਿੱਚ ਹੀ, ਕਿਉਂਕਿ ਤਾਂ ਹੀ ਇਹਨੂੰ ਸਟਾਰਟਿੰਗ 'ਚ ਅਨਾਊਂਸ ਕਰ ਰਹੇ ਹਾਂ, ਹੁਣ ਰਜਿਸਟ੍ਰੇਸ਼ਨ ਓਪਨ ਹੈ, ਤੁਸੀਂ ਸਾਡੇ ਸਾਰੇ ਸੈਂਟਰਾਂ 'ਚ ਬੱਚੇ ਜਾ ਕੇ ਰਜਿਸਟਰ ਹੋ ਸਕਦੇ ਨੇ। ਰਜਿਸਟਰ ਹੋਣ ਤੋਂ ਬਾਅਦ ਫਿਰ ਇੱਕ ਇਗਜ਼ਾਮ ਡੇਟਸ ਰੱਖੀ ਜਾਊਗੀ, ਡਿਪੈਂਡ ਨੰਬਰਸ ਦੇ ਉੱਤੇ ਹੋ ਸਕਦਾ ਹੈ 1 ਜਾਂ 2 ਜਾਂ 3 ਰੱਖੀਆਂ ਜਾਣ। ਸੋ ਇਗਜ਼ਾਮ ਡੇਟਸ ਹੋਣਗੀਆਂ, ਉੱਦਣ ਬੱਚਾ ਆ ਕੇ ਸਾਡਾ ਇੱਕ ਇਗਜ਼ਾਮ ਅਟੈਂਪਟ ਕਰੇਗਾ, ਜਿਹੜਾ ਕਿ ਕੋਈ ਬਹੁਤ ਔਖਾ ਨਹੀਂ ਹੋਏਗਾ, ਕਿਉਂਕਿ ਸਾਨੂੰ ਪਹਿਲਾਂ ਹੀ ਪਤਾ ਅਸੀਂ ਬੱਚਿਆਂ ਨੂੰ ਤਿਆਰੀ ਕਰਾਉਣੀ ਹੈ। ਸੋ ਉਹ ਇਗਜ਼ਾਮ ਦੇ ਵਿੱਚੋਂ ਇੱਕ ਮੈਰਿਟ ਕੱਢਿਆ ਜਾਊਗਾ, ਉਹ ਮੈਰਿਟ ਦੇ ਬੇਸ 'ਤੇ 10 ਬੱਚੇ ਅਸੀਂ ਸਿਲੈਕਟ ਕਰਾਂਗੇ, ਹਰ ਅਕੈਡਮੀ ਦੇ ਵਿੱਚ 10 ਬੱਚੇ। ਸੋ ਪਹਿਲੀ ਵਾਰੀ ਕੁੱਲ 50 ਸਟੂਡੈਂਟਸ ਤੁਸੀਂ ਸਿਲੈਕਟ ਕਰੋਗੇ, ਸ਼ਾਰਟ ਲਿਸਟ ਕਰਾਂਗੇ। 50 ਸਟੂਡੈਂਟਸ ਨੂੰ ਸਿਲੈਕਟ ਕਰਨ ਦਾ ਪ੍ਰੋਸੈਸ, ਇੱਕ ਤਾਂ ਮੈਰਿਟ ਹੈ ਉਸ ਇਗਜ਼ਾਮ ਦੇ ਆਧਾਰ 'ਤੇ ਕਿ ਕੌਣ ਵਧੀਆ, ਸੈਕਿੰਡ ਫਿਰ ਉਹਦੇ ਤੋਂ ਥੋੜ੍ਹਾ ਜਿਹਾ ਉਹਦਾ ਫੈਮਿਲੀ ਸਿਨਾਰੀਓ ਵੀ ਜਾਣਿਆ ਜਾਊਗਾ,
ਸੋ ਤਾਂ ਕਿ ਥੋੜ੍ਹਾ ਅਗਰ ਉਹ ਨੀਡੀ ਬੈਕਗਰਾਊਂਡ ਤੋਂ ਹੋਊਗਾ ਤਾਂ ਫਿਰ ਅਸੀਂ ਜ਼ਿਆਦਾ ਸੋਚਾਂਗੇ, ਕਿਉਂਕਿ ਉਹਦੀ ਜਗ੍ਹਾ ਅਗਰ ਮੰਨ ਲਓ ਕੋਈ ਬੱਚਾ ਬਹੁਤ ਹੁਸ਼ਿਆਰ ਹੈ ਪਰ ਅੱਛੇ ਘਰ ਤੋਂ ਹੈ, ਅਤੇ ਜੇ ਉਹਨੂੰ ਨਹੀਂ ਵੀ ਦੇਵਾਂਗੇ ਤਾਂ ਕੋਈ ਗੱਲ ਨਹੀਂ, ਉਹ ਅਫੋਰਡ ਕਰ ਸਕਦਾ। ਬਟ ਜਿਹੜਾ ਇਹ ਤੁਸੀਂ ਟੈਸਟ ਲੈਣ ਵੇਲੇ ਹੀ ਪੈਰਾਮੀਟਰ ਬਣਾ ਸਕਦੇ, ਇਹ ਟੈਸਟ ਲੈਣ ਦੇ ਟਾਈਮ 'ਤੇ ਹੀ ਪੈਰਾਮੀਟਰ ਬਣਾਏ ਜਾਣਗੇ, ਹੈਗੇ ਆ ਪੈਰਾਮੀਟਰ ਬਣਾ ਲਏ, ਸੋ ਤੁਸੀਂ ਸਟਾਰਟ ਕਰ ਸਕਦੇ ਬੱਚੇ ਆਪਣਾ ਰਜਿਸਟ੍ਰੇਸ਼ਨ, ਰਜਿਸਟਰ ਕਰਾ ਕੇ ਤੁਸੀਂ ਚਲੇ ਜਾਓ ਇਗਜ਼ਾਮ ਜਾ ਕੇ। ਰਜਿਸਟ੍ਰੇਸ਼ਨ ਵਗੈਰਾ ਫ੍ਰੀ ਹੈ ਸਾਰੀ? ਸਾਰਾ ਫ੍ਰੀ, ਸਾਰਾ ਫ੍ਰੀ ਇਗਜ਼ਾਮ, ਰਜਿਸਟ੍ਰੇਸ਼ਨ ਇਜ਼ ਟੋਟਲੀ ਫ੍ਰੀ, ਉਸ ਤੋਂ ਬਾਅਦ ਜਿਹੜਾ ਇਗਜ਼ਾਮ ਹੋਣਾ ਉਹ ਵੀ ਫ੍ਰੀ, ਦੈਨ ਇਗਜ਼ਾਮ ਤੋਂ ਬਾਅਦ ਅਸੀਂ ਰਿਜ਼ਲਟ ਕੱਢਾਂਗੇ, ਫਿਰ ਉਹ ਬੱਚੇ ਐਜੂਕੇਸ਼ਨ ਵੀ ਫ੍ਰੀ। ਬਿਲਕੁਲ, ਇਹਦੇ ਵਿੱਚ ਆ ਵੀ ਸੋਚਿਆ ਕਿ ਅਸੀਂ ਹੁਣ ਕਿਉਂਕਿ ਬਹੁਤ ਸਾਰੇ ਬੱਚੇ ਉਹਦੇ 'ਚ ਆਉਣਗੇ ਸਾਡੇ ਕੋਲ ਰਜਿਸਟਰ ਹੋਣਗੇ, ਸੋ ਜਿਹੜੇ ਬੱਚੇ ਨਹੀਂ ਸਿਲੈਕਟ ਹੋ ਪਾਉਣਗੇ ਮੈਰਿਟ ਦੇ ਵਿੱਚ, ਉਹਨਾਂ ਨੂੰ ਵੀ ਇੱਕ ਬਹੁਤ ਡਿਸਕਾਊਂਟਡ ਕੋਸਟ ਦੇ ਉੱਤੇ, ਕਿਉਂਕਿ ਮੈਨੂੰ ਲੱਗਦਾ ਕਿ ਬਹੁਤ ਸਾਰਾ ਨੀਡੀ ਬੱਚਾ ਸਾਡੇ ਕੋਲ ਅਪਰੋਚ ਕਰੂਗਾ ਹੀ, ਸੋ ਜਿਹੜਾ ਨਹੀਂ ਵੀ ਹੋ ਸਕੂਗਾ ਲੇਕਿਨ ਉਹਨੂੰ ਵੀ ਸਾਡੀ ਨੋਰਮਲ ਫੀਸਾਂ ਦੇ ਮੁਕਾਬਲੇ ਅੱਧੀਆਂ ਫੀਸਾਂ ਦੇ ਵਿੱਚ ਤਕਰੀਬਨ ਅਸੀਂ ਉਹਨਾਂ ਨੂੰ ਵੀ ਅਕੋਮੋਡੇਟ ਕਰਨ ਦੀ ਕੋਸ਼ਿਸ਼ ਕਰਾਂਗੇ, ਵੱਧ ਤੋਂ ਵੱਧ, ਮੈਂ ਨਹੀਂ ਕਹਿੰਦਾ ਸਾਰੇ ਬਟ ਵੱਧ ਤੋਂ ਵੱਧ ਉਹਦੇ 'ਚ ਅਕੋਮੋਡੇਟ ਕਰਨ। ਜਿਹੜੀ ਆਹ ਜਿਹੜੀ ਫੀਸ ਹੈ ਇਹਦੇ ਵਿੱਚ ਟੋਟਲੀ ਜਿਹੜੀ ਫੀਸ ਹੈ ਉਹ ਫ੍ਰੀ ਰਹੇਗੀ, ਲੇਕਿਨ ਇੱਕ 1500 ਰੁਪਈਆ ਅਸੀਂ ਉਹ ਬੱਚੇ ਤੋਂ ਲੈਣਾ ਹੈ, ਕਿਉਂਕਿ ਇੱਕ ਤਾਂ ਉਹਦੇ 'ਚ ਬਿਲਕੁਲ ਦਾਨ ਵਾਲੀ ਭਾਵਨਾ ਨਹੀਂ ਅਸੀਂ ਭਰਨਾ ਚਾਹੁੰਦੇ, ਦੈਟ ਇਜ਼ ਵਨ ਰੀਜ਼ਨ। ਸੈਕਿੰਡਲੀ, ਕਿਉਂਕਿ ਜਿੰਨੀਆਂ ਫੀਸਾਂ ਬੱਚੇ ਬਾਹਰ ਭਰਦੇ ਨੇ ਉਹਦੇ ਮੁਕਾਬਲੇ ਇਹ ਕੁਛ ਵੀ ਨਹੀਂ ਗਾ। ਸੈਕਿੰਡਲੀ, ਇਹਦੇ ਵਿੱਚ ਕੁਛ ਸਾਡੀ ਉਹਦੇ ਉੱਤੇ ਜਿਹੜੀ ਹਾਰਡਵੇਅਰ ਕੋਸਟ ਹੈ, ਮਟੀਰੀਅਲ ਕੋਸਟ ਹੈ, ਜਿਹਦੇ ਵਿੱਚ ਉਹਨੂੰ ਹੈੱਡਫੋਨਸ ਦੇਣੇ ਪੈਂਦੇ ਆ, ਫਿਰ ਆਪਣੇ ਕੁਛ ਮਟੀਰੀਅਲ ਹੁੰਦਾ, ਬੁੱਕਸ ਹੁੰਦੀਆਂ ਨੇ, ਉਹ ਸਾਰਾ ਇੱਕ ਕਿੱਟ ਵਾਲਾ ਜਿਹੜਾ ਸਮਾਨ ਹੈ ਉਹਦੀ ਇੱਕ ਕੋਸਟ ਹੈ, ਉਹ ਅਸੀਂ ਬੱਚੇ ਤੋਂ ਸਿਰਫ ਲੈਣੀ ਹੈ। ਔਰ ਸਾਡੀ ਜਿਹੜੀ ਕੋਚਿੰਗ ਹੈ ਥਰੂ ਆਊਟ ਦਾ ਮੰਥ, ਜਿਹਦੇ ਲਈ ਆਪਾਂ ਐਵਰੇਜ ਜਿਹੜੀ ਪੰਜਾਬ ਦੇ ਵਿੱਚ ਮੇਰੇ ਖਿਆਲ ਨਾਲ ਜੀ ਫੀਸ ਹੈ ਉਹ ਵੱਧ ਤੋਂ ਵੱਧ ਕੋਈ ਇੰਸਟੀਟਿਊਟ ਲੈਂਦਾ ਤਾਂ 15 ਤੋਂ 16 ਹਜ਼ਾਰ ਮਹੀਨੇ ਦੀ ਲੈ ਰਿਹਾ, ਅਗਰ ਕੋਈ ਘੱਟ ਵੀ ਲੈ ਰਿਹਾ ਤਾਂ ਉਹ ਵੀ 5 ਤੋਂ 6 ਹਜ਼ਾਰ ਲੈ ਰਿਹਾ। ਸੋ ਇੱਕ ਐਵਰੇਜ ਕੋਸਟ ਜਿਹੜੀ ਹੈ ਜੀ ਉਹ 10,000 ਕੁ ਦੇ ਆਸ ਪਾਸ ਹੈਗੀ ਹੈ, ਸੋ ਉਹਦੇ ਵਿੱਚੋਂ ਕੁਛ ਵੀ ਇੱਕ ਪੈਸਾ ਹੋਰ ਕਿਸੇ ਨਾਮ 'ਤੇ ਨਹੀਂ, ਕੋਈ ਹਿਡਨ ਕੋਸਟ ਇਹਦੇ 'ਚ ਨਹੀਂ ਗੀ। ਜਿਹੜੀ ਹੈਗੀ ਹੈ ਉਹ ਮੈਂ ਦੱਸਤੀ ਕਿ ਇੱਕ 1500 ਰੁਪਈਆ ਨੋਮੀਨਲ ਫੀਸ ਰੱਖੀ ਹੈ, ਜਿਹਦੇ ਵਿੱਚ ਜਿਹੜਾ ਸਾਡਾ ਹਾਰਡਵੇਅਰ ਅਸੀਂ ਉਹਦੇ 'ਤੇ ਲਗਾਉਣਾ ਹੈ, ਚਾਹੇ ਉਹ ਆਪਣੇ ਹੈੱਡਫੋਨਸ ਹੈ ਜਿਹੜੇ ਆਉਂਦੇ ਆ 400-500 ਰੁਪਏ ਦਾ ਸੈੱਟ, ਪਲੱਸ ਉਹ ਬੱਚੇ ਦੀ ਜਿਹੜੀਆਂ ਬੁੱਕਸ ਨੇ 4, ਜਾਂ ਉਹਨੂੰ ਜਿਹੜਾ ਡੇਲੀ ਮਟੀਰੀਅਲ ਪੜ੍ਹਨ ਲਈ ਦੇਣਾ, ਉਹ ਜਿਹੜੇ ਮਟੀਰੀਅਲ ਕੋਸਟ ਹੈ ਸਿਰਫ ਉਨੀ ਹੀ ਚਾਰਜ ਕੀਤੀ ਜਾਊਗੀ। ਔਰ ਉਹਨੂੰ ਵੀ ਇਹ ਫੀਲ ਨਾ ਲੱਗੇ ਕਿ ਮੇਰੇ ਨੂੰ ਕੋਈ ਬਹੁਤ ਮੇਰੇ 'ਤੇ ਦਾਨ ਕੀਤਾ ਜਾ ਰਿਹਾ, ਬਿਕੋਜ਼ ਅਸੀਂ ਕੁਛ ਅੱਛਾ ਕਰਨਾ ਚਾਹੁੰਦੇ ਹਾਂ ਸੁਸਾਇਟੀ ਲਈ, ਅਸੀਂ ਕੋਈ ਦਾਨ ਕਰਨ ਲਈ ਨਿਕਲੇ, ਅਸੀਂ ਕਿਸੇ ਨੂੰ ਕੋਈ ਗਰੀਬ ਜਾਂ ਸ਼ੇਮ ਨਹੀਂ ਫੀਲ ਕਰਾਉਣਾ ਚਾਹੁੰਦੇ। ਸੋ ਉਹ ਇੱਕ ਨੋਮੀਨਲ ਕੋਸਟ ਦੇ ਉੱਤੇ ਇਹ ਬੱਚਾ ਇਹਦਾ ਬੈਨੀਫਿਟ ਲੈ ਸਕਦਾ। ਇਹ ਐਕਟੀਵਿਟੀ ਲਗਾਤਾਰ 11 ਮਹੀਨੇ ਚੱਲਦੀ ਰਹੇਗੀ, ਹਰ ਮਹੀਨੇ 50 ਬੱਚੇ, ਇਸ ਮਹੀਨੇ ਜਿਹੜੇ ਬੱਚੇ ਰਜਿਸਟਰ ਹੋਣਗੇ ਆਪਣਾ ਇਗਜ਼ਾਮ ਅਟੈਂਡ ਕਰਨਗੇ, ਉਹ 1 ਤਰੀਕ ਤੋਂ ਕਲਾਸਾਂ ਜੁਆਇਨ ਕਰਨਗੇ, ਜਦੋਂ ਉਹ ਜੁਆਇਨ ਕਰ ਲੈਣਗੇ ਉਸ ਤੋਂ ਬਾਅਦ ਫਿਰ ਜਿਹੜੇ ਸੈਕਿੰਡ ਵਾਲੇ ਬੱਚੇ ਆ ਉਹ ਫਿਰ ਆਪਣਾ ਉਹਨਾਂ ਦਾ ਰਜਿਸਟ੍ਰੇਸ਼ਨ ਚੱਲਦਾ ਰਹੇਗਾ, ਫਿਰ ਉਹਨਾਂ ਦਾ ਇਗਜ਼ਾਮ ਹੋਏਗਾ, ਫਿਰ ਉਹ ਫੈਬਰਵਰੀ ਤੋਂ ਜੁਆਇਨ ਕਰਨਗੇ। ਸੋ ਇਹ ਪ੍ਰੋਸੈਸ ਪੂਰਾ ਸਾਲ ਜਿਹੜਾ ਹੈ ਜੀ ਤਕਰੀਬਨ ਚੱਲਦਾ ਰਹੇਗਾ। ਜਿਹੜੇ ਬੱਚੇ ਫਸਟ ਟਾਈਮ ਇਨਰੋਲ ਹੋ ਕੇ ਫ੍ਰੀ ਵਾਲੀ ਸਕੀਮ ਦੇ ਵਿੱਚ ਪੜ੍ਹ ਰਹੇ ਨੇ ਉਹਨਾਂ ਦਾ ਦੂਸਰਾ ਮੰਥ, ਕਿਉਂਕਿ ਕੋਈ ਵੀ ਬੱਚਾ ਕਈ ਵਾਰੀ 1 ਮਹੀਨੇ 'ਚ ਨਹੀਂ ਕਰ ਪਾਉਂਦਾ, 2 ਵੀ ਲੱਗਦੇ ਨੇ 3 ਵੀ ਲੱਗਦੇ ਨੇ, ਡਿਪੈਂਡ ਉਹਦੀ ਪਰਫੋਰਮੈਂਸ ਦੇ ਉੱਤੇ, ਉਹਦੀ ਪਰਫੋਰਮੈਂਸ ਨੂੰ ਹਰ ਮਹੀਨੇ, ਵੈਸੇ ਤਾਂ ਅਸੀਂ ਹਰ ਵੀਕਲੀ ਨਾਪਦੇ ਹੀ ਨਾਪਦੇ ਹਾਂ, ਕਿਉਂਕਿ ਇੱਕ ਮੋਕ ਟੈਸਟ ਸਿਸਟਮ ਹੁੰਦਾ ਅਕੈਡਮੀ ਦੇ ਵਿੱਚ, ਸੋ ਟੀਚਰਸ ਉਹ ਲੈਂਦੇ ਨੇ, ਉਹਦੇ ਥਰੂ ਹਰ ਬੱਚੇ ਦੀ ਪਰਫੋਰਮੈਂਸ ਐਵਰੀ ਵੀਕ ਜਾਂਚੀ ਜਾਂਦੀ ਹੈ, ਉਹਦੇ ਪੇਰੈਂਟਸ ਨੂੰ ਵੀ ਅਪਡੇਟ ਕੀਤਾ ਜਾਂਦਾ, ਬੱਚੇ ਨੂੰ ਵੀ ਅਪਡੇਟ ਕੀਤਾ ਜਾਂਦਾ, ਉਹਦੀਆਂ ਕਲਾਸਿਸ ਅਲੱਗ ਅਲੱਗ ਕੈਟਾਗਰੀ 'ਚ ਬਣਾਈਆਂ ਹੁੰਦੀਆਂ ਨੇ, ਅਸੀਂ ਇੰਟਰਮੀਡੀਏਟ ਹੈ, ਸਟਾਰਟਰ ਹੈ, ਬ੍ਰਿਲੀਅੰਟ ਹੈ, ਸੋ ਉਸ ਹਿਸਾਬ ਨਾਲ ਉਹ ਬੱਚਿਆਂ ਨੂੰ ਡਿਵਾਈਡ ਕੀਤਾ ਜਾਂਦਾ। ਸੋ ਉਹ ਬੱਚੇ ਦੀ ਪਰਫੋਰਮੈਂਸ ਹਰ ਮਹੀਨੇ ਦੇਖੀ ਜਾਊਗੀ, ਉਹ ਹਰ ਮਹੀਨੇ ਅਗਰ ਇੱਕ ਆਪਣੀ ਸਟੈਟਿਕ ਪਰਫੋਰਮੈਂਸ ਬਣਾ ਕੇ ਚੱਲ ਰਿਹਾ ਤਾਂ ਉਹਦੀ ਉਹ ਸਕੋਲਰਸ਼ਿਪ ਉੱਦਾਂ ਦੀ ਉੱਦਾਂ ਹੀ ਉਹਦੇ ਨਾਲ ਕੰਟੀਨਿਊ ਰਹੂਗੀ ਜਿੰਨਾ ਚਿਰ ਉਹ ਆਪਣਾ ਇਗਜ਼ਾਮ ਅਟੈਂਪਟ ਨਹੀਂ ਕਰ ਲੈਂਦਾ। ਸੋ ਬੱਚਿਆਂ ਨੂੰ ਵੀ ਮੈਂ ਕਹੂੰਗਾ ਕਿ ਵੱਧ ਤੋਂ ਵੱਧ ਇਹਦਾ ਬੈਨੀਫਿਟ ਵੀ ਲੈਣ, ਔਰ ਇਸ ਮੁਹਿੰਮ ਨੂੰ ਸਕਸੈਸਫੁਲ ਕਰਨਾ ਮੈਂ ਕਹੂੰਗਾ ਸਾਡੇ ਹੱਥ 'ਚ ਘੱਟ ਹੈ, ਕਿਉਂਕਿ ਸਾਡਾ ਤਾਂ ਕੋਈ ਕੋਸਟ ਹੈ ਨਹੀਂ ਓਨੈਸਟਲੀ, ਆਫਿਸ ਆਲਰੇਡੀ ਹੈਗੇ, ਅਕੈਡਮੀ ਆਲਰੇਡੀ ਚੱਲ ਰਹੀ ਹੈ, ਉਹਦੇ 'ਚ 10 ਬੱਚੇ ਉਹ ਵੀ ਬਹਿ ਕੇ ਪੜ੍ਹ ਲੈਣਗੇ, ਸਾਨੂੰ ਕੋਈ ਕੋਸਟ ਉਹਨਾਂ ਦੀ ਨਹੀਂ ਪੈਂਦੀ ਏਡੀ ਵੱਡੀ। ਬਟ ਇਹਨੂੰ ਸਕਸੈਸਫੁਲ ਕਰਨਾ ਜ਼ਿਆਦਾ ਮੇਰੇ ਦੋਸਤਾਂ 'ਤੇ ਡਿਪੈਂਡ ਕਰੂਗਾ, ਉਹ ਜਿੰਨਾ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰ ਦੇਣਗੇ ਉਨੇ ਬੱਚੇ ਵੱਧ ਤੋਂ ਵੱਧ ਇਹਦੇ 'ਚ ਪਾਰਟੀਸਪੇਟ ਕਰ ਸਕਣਗੇ, ਇਹਦਾ ਫਾਇਦਾ ਲੈ ਸਕਣਗੇ। ਸੋ ਡੈਫੀਨੇਟਲੀ ਜੀ ਇਹ ਵੀਡੀਓ ਨੂੰ, ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕੀਤਾ ਜਾਵੇ, ਅੱਗੇ ਫਲਰਿਸ਼ ਕੀਤਾ ਜਾਵੇ, ਬਿਲਕੁਲ ਬਿਲਕੁਲ, ਤਾਂ ਕਿ ਇਹ ਜਿਹੜਾ ਇੱਕ ਬੜੀ ਸਾਫ਼ ਨੀਅਤ ਦੇ ਨਾਲ ਅਸੀਂ ਇਹਨੂੰ ਚਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਔਰ ਅਸੀਂ ਚਾਹਵਾਂਗੇ ਕਿ ਇਹ ਜਿਹੜੀ ਚੀਜ਼ ਹੈ ਇਹ ਅੱਗੇ ਤੱਕ ਬੱਚਿਆਂ ਤੱਕ ਪਹੁੰਚ ਸਕੇ, ਕਿਉਂਕਿ ਗੰਗਾਨਗਰ ਸਾਈਡ, ਰਾਜਸਥਾਨ ਸਾਈਡ 'ਤੇ ਹਜੇ ਬਹੁਤ ਜ਼ਿਆਦਾ ਬੱਚੇ, ਮਤਲਬ ਸਾਨੂੰ ਹਜੇ ਕਹਿ ਲਈਏ ਕਿ ਜਿਹੜਾ ਚੈਨਲ ਵੀ ਹੈ ਸ਼ਾਇਦ ਆਪਣਾ ਬਹੁਤ ਜ਼ਿਆਦਾ ਨਹੀਂ ਪਹੁੰਚਿਆ ਹੋਇਆ, ਸੋ ਇਹ ਮੈਸੇਜ ਪਹੁੰਚਾਉਣ 'ਚ ਟਾਈਮ ਲੱਗ ਸਕਦਾ, ਕਿਉਂਕਿ ਇਹਦੇ ਪਿੱਛੇ ਅਸੀਂ ਕੋਈ ਬਹੁਤ ਵੱਡਾ ਕੋਸਟ ਕੈਂਪੇਨ ਨਹੀਂ ਕਰ ਸਕਦੇ, ਹੈ ਨਾ, ਕਿਉਂਕਿ ਆਲਰੇਡੀ ਅਸੀਂ ਫ੍ਰੀ ਪੜ੍ਹਾ ਰਹੇ ਹਾਂ, ਸੋ ਉਹਦੇ ਉੱਤੇ ਇੱਕ ਕੋਸਟ ਕੈਂਪੇਨਿੰਗ
क्रिएट नहीं की जा सकती कि मैं कोई इश्तहार लगा सकाँ या कुछ लगा सकाँ, क्योंकि मैं ये कोई अर्निंग नहीं कर रहा। यह शोज़ जोड़े आप रैगूलर यूट्यूब पर पाने, यूट्यूब एक फ्री मीडियम है अपने लिए, सो आप इतने बना लें और पा दें। सो ऐसे मीडियम के थ्रू मैं मैसेज में पहुँचा सकता। सो मैं दोस्तों भी कहूँगा कि वह मैसेज को अगे तो अगे पहुँचाण, ताकि वध तो वध बच्चे इस मुहिम का पार्ट बन सकन, वध तो वध बच्चे फायदा ले सकन, और खास करके जो जरूरतमंद बच्चे है वो फायदा। बिल्कुल, बाकी जो नहीं भी सिलेक्ट होंगे उन्होंने भी निराश नहीं करेंगे, क्योंकि उन्होंने भी बहुत सारे नीडी होंगे ऑबवियसली, और बाहर जाने लिए डेटा बहुत मैटर कर दी, आयल्स करते कदों वो बहुत जरूरी है। सो वो जो वारी लेट आती है तो हो सकता वह इनटेक निकलता हो या कुछ होंगे, मोटा मोटा ये है भी अगला साल तुसी बहुत असी बहुत डिस्काउंटेड आयल्स करनी जिन्होंने आके पार्टीसपेट किया। चलो थैंक यू सो मच कंवर साहब, बहुत बहुत थैंक यू। और स्टूडेंट जरूर आपस सलाह मशवरा करो, तो टैस्ट जरूर ब्रॉडवे वाला देखे आओ, ताकि मौका मिले चंगी एजुकेशन का। थैंक यू सो मच जी, थैंक यू।